और देखिए जहाँ पर आज बॉर्डर कंजर्वेशन, यानी कि बॉर्डर को कैसे बचाना है, सेफ बॉर्डर, यहाँ पर सेमिनार चल रहा है, अलग अलग इंस्टीट्यूट से, अलग अलग एनजीओ से, लुधियाना शहर के जो लोग जहाँ पर आए हुए हैं, सारे लुधियाना थे या बाहरों भी आए? नहीं, बाहर भी, बाहर के भी हैं, पंजाब से सारे हैं ना? हाँ जी। अच्छा, शाल पंजाब के ये डेलीगेट आए हुए हैं जितने भी हैं। तो देखिए जहाँ पर पानी बजाओगे तो जो देश बचेगा, समाज बचेगा। देखिए इधर आपका तो देखते रहते हैं, अपना भी दिखाते रहिए। ਹੋਰ ਜੀ ਕੀ ਹਾਲ ਚਾਲ ਸੇਫ ਬਾਰਡਰ ਦੇ ਕੀ ਦੱਸਿਆ ਸਮਝ ਆਈ ਆਪਾਂ? ਹਾਂਜੀ ਹਾਂਜੀ ਸਰ। ਕੀ ਕਿੱਦਾਂ ਬਚੂਗਾ ਪਾਣੀ, ਆਪਾਂ ਕਿੱਦਾਂ ਸੇਫ ਕਰਾਂਗੇ? ਸਰ ਪਾਣੀ ਜੋ ਸੇਫ ਕਰਨ ਦਾ ਦੋ ਤਰੀਕੇ ਦੱਸੇ, ਜਿਹੜਾ ਇੱਕ ਵਾਟਰ ਰੀਚਾਰਜਿੰਗ, ਇੱਕ ਜਿਹੜਾ ਡਾਇਰੈਕਟ ਜਿਹੜਾ ਵਾਟਰ ਜਿਹੜਾ ਉਹ ਸੇਫ ਕਰ ਸਕਦੇ ਆਪਾਂ। ਡਾਇਰੈਕਟ ਵਾਟਰ ਸੇਫ ਜਿਹੜਾ ਮੈਥਡ ਉਹ ਯੂਜ਼ ਕਰ ਸਕਦੇ ਹਾਂ, ਇੱਕ ਜਿਹੜਾ ਰੂਫ ਦੇ ਉੱਤੇ ਆਪਾਂ ਵਾਟਰ ਜੋ ਬਣਾ ਕੇ ਜੋ ਪਾਈਪ ਲਾਈਨ ਜੋ ਵਿਛਾ ਕੇ ਉਹ ਉਹਦਾ ਸੇਫ ਕਰ ਸਕਦੇ ਹਾਂ। ਜੋ ਪਹਿਲਾਂ ਜੋ ਸਾਡੇ ਪ੍ਰੈਜੈਂਟੇਸ਼ਨ ਜਿਨ੍ਹਾਂ ਨੇ ਦਿੱਤੀ ਆ, ਉਹਨਾਂ ਨੇ ਕਿਹਾ ਸੀ ਕਿ ਇੱਕ ਜੋ ਇੱਕ ਪੇੜ ਦੇਸ਼ ਕੇ ਨਾਮ ਜਿਹੜੀ ਇਹਦੇ ਉੱਤੇ ਅਸੀਂ ਕੰਮ ਕਰਾਂਗੇ ਅੱਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ। ਔਰ ਯਾਨੀ ਕਿ ਪਾਣੀ ਬਚਾਉਣ ਦੇ ਲਈ ਪਹਿਲੀ ਜਿਹੜੀ ਕਾਰਾਂ ਕੂੜਾ ਧੋਂਦੇ ਆ, ਇਹਨਾਂ ਲਈ ਫਿਰ ਆਪਾਂ ਕਿੱਦਾਂ ਕਰਾਂਗੇ? ਤੁਹਾਡੇ ਗੁਆਂਢੀ ਕਾਰ ਧੋਂਦਾ ਰੋਕੋਗੇ ਤੁਸੀਂ ਉਹਨੂੰ? ਹਾਂਜੀ, ਜੇ ਤੁਹਾਡੇ ਗੁਆਂਢੀ ਕਾਰ ਧੋਂਦਾ ਸੜਕ ਦੇ ਉੱਤੇ ਪਾਈਪ ਲਾ ਗਏ, ਹਾਂਜੀ ਹਾਂਜੀ, ਫਿਰ ਰੋਕੋਗੇ ਤੁਸੀਂ ਉਹਨੂੰ? ਸਰ ਕੋਸ਼ਿਸ਼ ਕਰਾਂਗੇ, ਜਦ ਤੋਂ ਕਰ ਸਕਦੇ ਹਾਂ ਰੁਕਣਾ, ਨਾ ਰੁਕਣਾ ਉਹਨਾਂ ਦੀ ਸਮਝ ਦੇ ਉੱਤੇ ਆ। ਅਸੀਂ ਸਾਡੀ ਜਿਹੜੀ ਸਾਡਾ ਕਰਮ ਆ ਜਿਹੜਾ ਉਹ ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਦੱਸਾਂਗੇ ਜ਼ਰੂਰ। ਸਰ ਚਲੋ ਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਕਹਿੰਦਾ ਸਰ ਆਪਣੇ ਜਿਹੜੇ ਆਪਣੇ ਮੁਹੱਲੇ ਜਿਹੜੇ ਗੱਡੀਆਂ ਕਾਰਾਂ ਧੋਂਦੇ ਨੇ, ਹਾਂਜੀ, ਉਸ ਵੇਲੇ ਪਾਈਪ ਲਾ ਕੇ ਧੋਣ ਲੱਗ ਜਾਂਦੇ ਆ, ਫਿਰ ਆਪਾਂ ਪੰਗਾ ਲਵਾਂਗੇ ਉਹਨਾਂ ਨਾਲ ਵੀ, ਕਿਉਂ ਧੋਂਦੇ ਹੈਗੇ ਉਹ, ਜਾਂ ਫਿਰ ਲੜਾਈ ਹੋ ਗਈ ਉੱਥੇ? ਨਹੀਂ, ਇੱਦਾਂ ਲੜਾਈ ਨਾਲੋਂ ਨਾ ਆਪਾਂ ਮਨ ਤਿਆਰ ਕਰੀਏ ਲੋਕਾਂ ਦਾ, ਕਿ ਵੀ ਪਾਣੀ ਉਹਨਾਂ ਨੂੰ ਫੀਲ ਹੋਵੇ, ਪਤਾ ਲੱਗੇ ਕਿ ਪਾਣੀ ਜਲ ਹੀ ਜੀਵਨ ਆ, ਜਿੱਥੇ ਇੱਕ ਦਿਨ ਪਾਣੀ ਨਹੀਂ ਆਉਂਦਾ, ਜੇ ਇੱਕ ਦਿਨ ਮੋਟਰ ਬੰਦ ਹੋ ਜਾਵੇ, ਲਾਈਟ ਨਹੀਂ ਹੈ, ਜਾਂ ਪਿੱਛੋਂ ਟੈਂਕੀ ਵਾਲੀ ਵੱਡੀ ਮੋਟਰ ਖਰਾਬ ਹੋ ਗਈ, ਉਸ ਦਿਨ ਪਤਾ ਲੱਗਦਾ ਆਪਾਂ ਨੂੰ ਕਿ ਪਾਣੀ ਦੀ ਕੀ ਵੈਲਿਊ ਹੈ। ਜੇ ਇਹ ਚੀਜ਼ ਲੋਕਾਂ ਨੂੰ ਸਮਝਾਵਾਂਗੇ, ਤਦ ਲੋਕਾਂ ਦਾ ਖੁਦ ਹੀ ਮਨ ਬਣੇਗਾ ਕਿ ਜੋ ਅਸੀਂ ਵੇਸਟ ਕਰ ਰਹੇ ਹਾਂ, ਜਿਸ ਦਿਨ ਨਹੀਂ ਆਉਂਦਾ ਤਾਂ ਉਹਦੀ ਕੀ ਕੀਮਤ ਹੈ? ਯਾਨੀ ਸੋਚ ਬਦਲੋ, ਸਮਾਜ ਬਦਲੇਗਾ, ਸੋਚ ਬਦਲਾਂਗੇ ਤਾਂ ਹੀ ਸਮਾਜ। ਠੀਕ ਹੈ, ਚਲੋ ਕਹਿੰਦੇ ਜੀ ਸਮਝਾਵਾਂਗੇ, ਕਹਿੰਦੇ ਗੁਆਂਢ ਜ ਪੰਗੇ ਪੈ ਜਾਂਦਾ ਜਨਾਬ, ਆਪਣੇ ਗੁਆਂਢੀ ਜਿਹੜੇ ਹੁੰਦੇ ਆ ਕਾਰ ਧੋਂਦੇ ਹੈਗੇ ਆ, ਜੇ ਰੋਕਿਆ ਤਾਂ ਫਿਰ ਲੜਾਈ ਨਹੀਂ, ਉਹ ਤਾਂ ਤਰੀਕਾ ਹੈਗਾ ਜੀ। ਤਰੀਕਾ ਫਿਰ ਕਿੱਦਾਂ ਤਰੀਕਾ ਵਰਤਾਂਗੇ ਆਪਾਂ, ਸਮਝਾਓ। ਹੁਣ ਜਿਵੇਂ ਅਸੀਂ ਹੈਗੇ ਹਫ਼ਤੇ 'ਚ ਇੱਕ ਵਾਰੀ ਮਤਲਬ ਕਿ ਜਿਹੜੀ ਪਾਈਪ ਲਾ ਕੇ ਧਵਾਉਣਾ, ਬਾਕੀ ਦਿਨ ਸਾਰੇ ਬਾਲਟੀ, ਇੱਕ ਬਾਲਟੀ ਨਾਲ ਹੀ ਪਾਣੀ ਨਾਲ ਗੱਡੇ ਧਵਾਈ ਦੀ ਜੀ। ਜਿੰਨੀ ਵੀ ਸਾਡੀ ਕਾਲੋਨੀ ਬਣੀ ਹੋਈ 250 ਘਰ ਹੈਗੇ, ਉਹਦੇ 'ਚ ਸਾਰੇ ਹੀ ਯੂਜ਼ ਕਰਦੇ ਹੈਗੇ। ਪਰ ਨਹੀਂ ਕਿਹਾ ਕਿ ਬੰਦੇ ਪਾਈਪਾਂ ਨਾਲ ਧੋਂਦੇ ਹੈਗੇ, ਕਹਿੰਦੇ ਜਾਣੇ ਰੋਕ ਨਾ ਰੋਕ। ਸਾਡੇ ਕਾਲੋਨੀ 'ਚ ਤਾਂ ਨਹੀਂ ਹੈ, ਲੇਕਿਨ ਕਈ ਯੂਜ਼ ਕਰਦੇ ਹੈ ਪਾਈਪ, ਲੇਕਿਨ ਅਸੀਂ ਕੋਸ਼ਿਸ਼ ਕਰਦੇ ਵੀ ਸਾਰਿਆਂ ਨੂੰ ਜਾ ਕੇ ਸਮਝਾਈਏ ਕਿ ਤੁਸੀਂ ਇੱਕ ਬਾਲਟੀ ਨਾਲ ਹੀ ਆਪਣੀ ਗੱਡੀ ਧੋਣੀ ਹੈ। ਮੈਂ ਤਾਂ ਮੇਰੀ ਗੱਡੀ ਆ ਜਿਹੜੀ, ਮੇਰੇ ਤਾਂ ਮੀਂਹ ਧੋਤੀ ਜਾਂਦੀ ਹੈਗੀ ਆ, ਮੈਂ ਧੋਤੀ ਨਹੀਂ ਕਦੀ 10 ਸਾਲ ਹੋ ਗਏ। ਹਾਂ, ਕਿ ਮੀਂਹ 'ਚ ਧੋਤੀ ਜਾਂਦੀ ਹੈ, ਜਿੰਨੀ ਕੁ ਗੰਦੀ ਹੁੰਦੀ ਮੀਂਹ ਧੋ ਲੈਂਦਾ ਵਾ। ਠੀਕ ਹੈ, ਰੱਬ ਹੀ ਧੋ ਲੈਂਦਾ, ਮੈਂ ਤਾਂ ਧੋਣੀ ਚਾਹੀਦੀ ਨਹੀਂ ਹੈਗੀ। ਹੈਂ, ਪਰ ਜਿਹਨੇ ਜ਼ਿਆਦਾ ਹੁੰਦਾ ਵਿੱਚ ਸਾਫ਼ ਗੱਡੀ 'ਚ ਬਹਿਣਾ ਹੈਗਾ, ਉਹੀ ਧੋਂਦੇ ਨੇ। ਹਮ ਸਾਲ ਮੈਂ ਇੱਕ ਵਾਰ ਉਹਨੇ ਧਰਵਾਤੇ, ਧਰਵਾਤੇ ਵੀ ਨਹੀਂ ਧੋਤੇ ਵੀ ਨਹੀਂ, ਬਰਸਾਤ ਨੂੰ ਧੋਈ ਜਾਂਦੀ ਹੈ। ਰੱਬ ਨੇ ਯਾਰ ਜੋ ਪਾਣੀ ਦਿੱਤਾ ਉਹ ਹਿਸਾਬ ਨਾਲ ਲਓ। ਚੈਨਲ ਸਬਸਕ੍ਰਾਈਬ ਕਰਦੇ ਤੁਸੀਂ, ਤੁਹਾਡੇ ਨਾਲ ਗੱਲ ਅਸੀਂ ਕਰ ਲਈ ਹੈਗੀ ਆ। ਹਾਂਜੀ ਹਾਂਜੀ, ਸੋਚ ਬਦਲੋ, ਸਮਾਜ ਬਦਲੇਗਾ। ਹੁਣ ਤੇ ਵੀ ਚੱਲੀਏ ਅਸੀਂ। ਔਰ ਸਰ ਜੀ ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਸਰ ਕਿੰਨੇ ਬੰਦੇ ਪਾਰਟੀਸਪੇਟ ਕਰ ਰਹੇ ਨੇ ਜੀ ਇਸ ਟਾਈਮ? ਤਕਰੀਬਨ 125 ਬੰਦੇ, 125-130 ਦੇ ਕਰੀਬ ਬੰਦੇ ਨੇ ਜਿਹੜੇ ਆ ਚੁੱਕੇ ਨੇ, ਅਤੇ ਪੂਰੇ ਪੰਜਾਬ 'ਚੋਂ ਆਏ ਨੇ। ਅੰਮ੍ਰਿਤਸਰ, ਬਟਾਲਾ, ਪਠਾਨਕੋਟ, ਹੁਸ਼ਿਆਰਪੁਰ, ਇੱਧਰੋਂ ਬਠਿੰਡੇ ਤੋਂ,
उस तो बाद राजपुरे तो संगरूर तो आप मन के चंडीगढ़ तो फतेहगढ़ साहब तो आप मन के चलिए सारे पंजाब चो इतने लोग इकट्ठे हुए हैं जिन्होंने पंजाब के पानिया की फिक्र है ये सारे जाके अपने समझा अपने इलाके की आके फिर देखो जी सब तो पहले लैक्चर चार्ट ऑफ लिविंग वाले लैक्चर के डॉक्टर जड़े जिंदल साहब ने उन्होंने यही सारे तो प्रण दवाया भी आप घट्टो घट्ट भी बंद बैठ के दोबारा बैठक करा समझावे उन्होंने समझावे भी पानी किमें बचाना है हाँ। पानी के बारे लोगों जागरूक किए पानी वेस्ट नहीं करना है बिल्कुल ठीक कई जगह जिदा ना पानी सही होता उत्थे लोगों ने फिल्टर ला ले है जो वाटर प्यूरीफायर की कहते हैं जिते भी पानी जिते भी बी आई एस के स्टैंडर्ड के मुताबिक 500 टी डी एस तो पानी जो पानी का टी डी एस 500 या 500 तो घट है उत्थे फिल्टर की कोई लोड़ नहीं हम पिंड लोगों ने लवा लिया बगैर उसकी भेड़ चाल है हाँ वो भेड़ चाल है फिर अल्टीमेटली डॉक्टर को जाएंगे गोडे ठीक करा पहले भी तो नुकसान भी है गया। चलो ठीक है जी हैं चलो अभी देखे जहाँ पर के आज सेमिनार चल रहा है तो जहाँ पर हम लोग आए थे चलते चलते हाँ जी सर सर एक गल हो मैं गल करना चाहता तुम सर आज एक मिनट तुम गल करो मेरे नाल देखो कहना मतलब है जो पानी कहते ना अभी वधिया पीना है हूँ तो साढ़ा हो गया फिल्टर खराब तीन साल है शहर चलने सिव लाइन के ठीक कराया नहीं है उन्होंने जो हमारा हो ही जाए जाली जीवन है जो पानी पीना पीवे जो ज्यादा वहम करते ना उन बीमारियां ज्यादा लगदिया ने बिल्कुल नहीं करते है अपनी इम्यूनिटी स्ट्रोंग हो जाती है बिल्कुल ठीक है लोगों को की कहना चाहोगे जो ज्यादा होंगे है पैसे जाने बड़े तो बड़ा कुत्ते भी लवाने छत से भी अलो पानी साफ करने वाला मैंने लगता बी जिते का लोड है यदि हाँ जी उसे तो ठीक है जिसे लोड नहीं है कि समय लोड नहीं है लोड भी नहीं है जो हिमाचल है हाँ। लोड नहीं है पंज साफ ऐसे निकल रहा हाँ जी हाँ जी उतना पानी ठीक है जिसे लोड नहीं है जिसे लोड नहीं है सरकार ने देखने जो इलाके की लोड नहीं है उसे लोगों को कहन बिल्कुल थोड़ा लोड नहीं है पानी पूनी साफ करने वाले जो होंगे है बिल्कुल बिल्कुल नहीं जिसे लोड है उसे नहीं भी चल सकता जिसे लगता है जिसे जो पंजाब का पानी काफी जगह खराब है जिते जरूरत है उत्थे लगाओ जिते इन जरूरत है तो उत्थे कोई फायदा नहीं है वेस्ट करने का जाने के वाटर चलो धन्यवाद अगे चलते उपर देखते चल के